शहर के कौमी मुख मार्ग से सवेरे समय एक ट्राले के पलट जाने कारण वड्डा हादसा टल गया। यह हादसा सवेरे 5 बजे के करीब वापरिया। जे यह हादसा दिन वेले होया हुंदा तां वड्डा नुकसान हो सकता सी। इस हादसे का पता चलदियां ही सिटी पुलिस मौके ते पहुंच गई और आवाजाही नूं बहाल कराउण लई क्रेन की मदद नाल ट्रक नूं एक साइड ते कर दिता। लोकां दा कहना सी कि शहर के मुख बाजार विचों लंघ रहे वाहन सड़कों ते नजायज़ कीते कब्जिਆਂ कारण काफ़ी परेशान ने। लोकां दा कहना सी कि ਉਹ शहर के मुख बाजारां विचों लंघ रहे वाहनां ਅਤੇ सड़कों ते कीते नजायज़ कब्जिਆਂ कारण काफ़ी परेशान ने। लोकां ਵੱਲੋਂ सड़क के किनारिਆਂ ते नजायज़ कब्जिਆਂ करके सड़क नूं अपने कब्जे विच कीता होया है। यह हादसा अगर दिन वेले हुंदा तां काफ़ी वड्डा जानी ਅਤੇ माली नुकसान हो सकता सी। लोकां दी मंग है कि शहर अंदर सड़क के किनारिਆਂ ते खड़े होने वाले वाहनों की पार्किंग ਅਤੇ कीते हुए नजायज़ कब्जिਆਂ नूं हटाया जावे। काफ़ी लोग आसे पासे दे लोकां दे इकट्ठे होकर ध्यान केंद्रित कीता ਤਾਂ ਨਾਲ ਜਿਹੜੇ ਆ ਸਾਡੇ ਨਾਲ ਸਾਈਡ ਤੇ ਜਿਹੜੇ ਆਪਣੇ ਦੂਜੇ ਨੇ ਫੜੀ ਲਾਉਂਦੇ ਨੇ ਜਾਂ ਕੋਈ ਦੂਜੇ ਨੇ ਕਿ ਹੋਰ ਫਰੂਟ ਵਗੈਰਾ ਵਾਲੇ ਉਹਨਾਂ ਦਾ ਕਿੰਨਾ ਸਮਾਨ ਪਿਆ ਸੀ ਜਿਵੇਂ ਕਿ ਦਿਨੇ ਹੁੰਦਾ ਇਹ ਬਹੁਤ ਵੱਡਾ ਮਤਲਬ ਕਿ ਵੱਡੇ ਪੱਧਰ ਤੇ ਨੁਕਸਾਨ ਹੋਣ ਵਾਲਾ ਸੀਗਾ। ਇਹਦਾ ਉਸ ਸਮੇਂ ਦੇ ਵਿੱਚ ਬਿਲਕੁਲ ਰੋਡ ਸਾਫ਼ ਸੀ। ਇਸ ਤੇ ਕਾਰਾਂ ਵੀ ਖੜਦੀਆਂ ਨੇ ਰੋਡ ਦੇ ਉੱਤੇ, ਕਾਰਾਂ ਵੀ ਖੜਦੀਆਂ ਨਾਲ ਬਿਲਕੁਲ ਜੀ ਸਾਈਡਾਂ ਦੇ ਨਾਲ ਖੜਦੀਆਂ ਨੇ। बहुत ਵੱਡਾ मतलब कि ਉਹਦੇ ਕਰਕੇ ਜਿਹੜੀ ਰੋਡ ਵਾਲੀ ਗੱਲ ਹੈ NH7 ਵਾਲੀ ਕੋਈ ਸੇਫਟੀ ਨਹੀਂ ਜਿਹੜੀ ਪਹਿਲਾਂ ਸੀਗਾ ਉਸ ਤੋਂ ਜਿਹੜਾ ਮਾੜਾ ਹਾਲ ਪ੍ਰਸ਼ਾਸਨ ਨੂੰ ਪੂਰਾ मतलब ਕਿ ਜਿਹੜੀ ਸਾਈਡ ਤੇ ਸਰਵਿਸ ਰੋਡ ਹੈ ਉਹ ਤਾਂ ਕੰਪਲੀਟ ਨਹੀਂ ਹੋਈ। ਜਿਹੜੀ ਮਾੜੀ ਮੋਟੀ ਮੇਨ ਰੋਡ ਹੈ ਉਹਤੇ ਵੀ ਆ ਕੇ ਲਾਏ ਕਿ ਜਿਹੜੇ ਲੋਕ ਜਿਹੜੇ ਨੇ ਗੱਡੀਆਂ ਲਾਉਂਦੇ ਨੇ ਉਹ ਵੀ ਮਤਲਬ ਜਿਹੜੀ ਹੈ ਸਾਈਡ ਤੋਂ ਲੰਘਣ ਲਈ ਬੜੀ ਮੁਸ਼ਕਲ ਨਾਲ ਹੈ ਖਾਸ ਕਰਕੇ ਬਾਜ਼ਾਰ ਦੇ ਵਿੱਚੋਂ ਤਾਂ ਬਹੁਤ। ਤੇ NH71 ਦੇ ਰੋਡ ਦੇ ਨਾਲ ਜਿਹੜਾ ਨਾਲਾ ਬਣਿਆ ਹੋਇਆ ਉਹਦੇ ਉੱਤੇ ਸ਼ਰੇਆਮ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜਿਹੜੇ ਕਿਸੇ ਵੇਲੇ ਵੀ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਜਿਸ ਤਰ੍ਹਾਂ ਅੱਜ ਇਹ ਬਹੁਤ ਵੱਡਾ ਟਰਾਲਾ ਪਲਟਿਆ ਹੈ। ਜੇਕਰ ਇਹੀ ਦਿਨ ਦੇ ਵੇਲੇ ਪਲਟਿਆ ਹੁੰਦਾ ਤਾਂ ਇਹਨਾਂ ਨਜਾਇਜ਼ ਕਬਜ਼ਿਆਂ ਦੇ ਕਾਰਨ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਸੋ ਮੈਂ ਪ੍ਰਸ਼ਾਸਨ ਕੋਲੋਂ ਪੂਰਜੋਰ ਮੰਗ ਕਰਦਾ ਕਿ ਜਿੰਨੇ ਵੀ ਸ਼ਹਿਰ ਦੇ ਅੰਦਰ ਨਜਾਇਜ਼ ਕਬਜ਼ੇ ਨੇ ਸਾਰੇ ਨੂੰ ਹਟਾਇਆ ਜਾਵੇ। ਇਸ NH71 ਦੇ ਉੱਤੇ ਹਰ ਰੋਜ਼ ਦਰਜਨਾਂ ਹੀ ਕਾਰਾਂ ਨੂੰ ਨਜਾਇਜ਼ ਰੂਪ ਦੇ ਵਿੱਚ ਖੜਾਇਆ ਜਾਂਦਾ ਹੈ ਜਿਹੜੀਆਂ ਹਾਦਸਿਆਂ ਦਾ ਕਾਰਨ ਬਣਦੀਆਂ ਨੇ। ਸੋ ਇਹਨਾਂ ਕਾਰਾਂ ਨੂੰ ਵੀ NH71 ਦੇ ਖੜਾਉਣ ਤੋਂ ਰੋਕਿਆ ਜਾਵੇ। ट्रक के ड्राइवर का कहना है हादसा उस समय वापरिया जदों मुख बाजार विचों लंघ रहा सी। अचानक सड़क तो लंघ रहे एक व्यक्ति नूं बचाउण दी कोशिश की तां ट्रक बिजली के खंभे नाल टकराउण तो बाद सड़क ते पलट गया जिस कारण जानी नुकसान तो तां बचाव हो गया पर ट्रक का काफ़ी नुकसान हो गया। कैसे हुआ हादसा ये? सुबह 5:30 की बीच थी। वो अचानक ड्राइवर साइड से आदमी आने से कनेक्टर साइड वो गाड़ी को भगाया बचाने के चक्कर में। आपको पता नहीं लगा बंदे आने का? एकदम पता लगा? एकदम अचानक बंदा आ गया जी डिवाइडर सड़क के ऊपर। हाँ जी हाँ जी। उसको बचाने के चक्कर में जी कनेक्टर साइड गाड़ी भगाया। गाड़ी डिवाइडर में लगी, खंभा था पास में, उसमें लगने से गाड़ी नीचे पलट का मारा जी। बिजली का खंभा टूटा, एक रेली टूटा है। कोई जानी नुकसान तो नहीं हुआ? गाड़ी का पूरा बहुत ज्यादा नुकसान हो गया। उसके बाद क्या कार्रवाई पाई पुलिस ने? पुलिस ने तो कुछ नहीं जी, यही बोला कि गाड़ी को रोड के जाम होने के कारण जल्दी गाड़ी को उठाना पड़ेगा। ये बॉम्बे से लुधियाना के लिए ये अपने ट्राला इधरों आ रहा ਸੀ ਖਨੌਰੀ ਰੋਡ ਵੱਲੋਂ। ਅਚਾਨਕ ਕੋਈ ਮਤਲਬ ਕਿ ਸਕੂਟਰ ਸਵਾਰ ਉਧਰੋਂ ਕੱਟਣ ਲੱਗਾ ਜੋ ਮਤਲਬ ਕਿ ਟਰੱਕ ਉਹਨੂੰ ਬਚਾਉਣ ਲੱਗਿਆ ਤਾਂ ਕਰਕੇ ਟਰਾਲਾ ਪਲਟ ਗਿਆ। ਇਹ ਮਤਲਬ ਕਿ ਵੀ ਉਹ ਬੰਦਾ ਪਾਸ ਲੱਗਾ ਸੀ ਕਰਨ ਉਹਨੂੰ ਇਸ ਕਰਕੇ ਬ੍ਰੇਕ ਮਾਰੀ ਜਦੋਂ ਬ੍ਰੇਕ ਨਾਲ ਪਲਟ ਗਿਆ ਅਚਾਨਕ। ਹਾਂ ਵੀ ਖੰਭੇ ਨਾਲ ਮਤਲਬ ਕਿ ਟਕਰਾਉਣ ਕਰਕੇ ਡਿਵਾਈਡਰ ਨਾਲ ਹੋਰ ਕਰਕੇ ਉਹ ਟਰਾਲਾ ਪਲਟ ਗਿਆ ਸੀ। ਜਿਹੜਾ ਮੂਰੇ ਬੰਦਾ ਆ ਗਿਆ ਉਹਨੂੰ ਬਚਾਉਣ ਤੇ ਹੋਇਆ ਜੀ? ਬੰਦੇ ਨੂੰ ਬਚਾਉਣ ਕਰਕੇ ਕੋਈ ਮਤਲਬ ਕਿ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈਗਾ, ਠੀਕ ਠਾਕ ਰਿਹਾ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ ATV ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।